ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਕ ਵੱਖਰੇ ਟੌਪਿਕ 'ਤੇ ਗੱਲਬਾਤ ਕਰਨ ਜਾ ਰਹੇ ਹਾਂ ਅਤੇ ਕੁਝ ਕੁ ਦਿਨ ਪਹਿਲਾਂ ਅਸੀਂ ਇਸ ਟੌਪਿਕ 'ਤੇ ਗੱਲ ਕੀਤੀ ਸੀ ਲੜਕੀਆਂ ਬਾਰੇ, ਵੀ ਲੜਕੀ ਵਰਜਨ ਹੈ ਜਾਂ ਨਹੀਂ ਹੈ ਵਰਜਿਨਿਟੀ ਦੇ ਉੱਤੇ। ਅਤੇ ਅੱਜ ਅਸੀਂ ਗੱਲਬਾਤ ਕਰਾਂਗੇ ਲੜਕਾ ਵਰਜਨ ਹੈ ਜਾਂ ਨਹੀਂ ਹੈ, ਅਤੇ ਉਹਦਾ ਕੀ ਪਤਾ ਕਰੀਏ ਅਸੀਂ ਵੀ ਵਰਜਨ ਹੈ ਜਾਂ ਨਹੀਂ ਹੈ, ਕੀ ਸਿਮਟਮਸ ਹੁੰਦੇ ਆ ਮੇਲ ਦੇ, ਮੇਲ ਵਰਜਨ ਹੈ ਜਾਂ ਨਹੀਂ ਹੈ। ਕੁਛ ਕੁ ਦਿਨ ਅਸੀਂ ਪਹਿਲਾਂ ਲੜਕੀਆਂ ਦੇ ਉੱਤੇ ਵੀਡੀਓ ਬਣਾਈ ਸੀ ਫੀਮੇਲ ਦੇ ਬਾਰੇ, ਅੱਜ ਅਸੀਂ ਮੇਲ ਦੇ ਉੱਤੇ ਬਣਾਉਣ ਲੱਗੇ ਹਾਂ। ਦੇਖੋ, ਕੋਈ ਵੀ ਸੈਂਟੀਫਿਕ ਜਵਾਬ ਨਹੀਂ ਹੈ ਵੀ ਲੜਕਾ ਵਰਜਨ ਹੈ ਜਾਂ ਨਹੀਂ ਹੈ, ਉਹ ਤਾਂ ਉਹੀ ਦੱਸ ਸਕਦਾ ਹੈ ਜੋ ਹੈ, ਖੁਦ ਹੀ ਦੱਸ ਸਕਦਾ ਮੈਂ ਵਰਜਨ ਹਾਂ ਜਾਂ ਨਹੀਂ ਹਾਂ। ਸਿਪਟਮਸ ਹੁੰਦੇ ਆ ਕੁਛ ਕੁ ਜਿਨ੍ਹਾਂ ਤੋਂ ਪਤਾ ਲਗਾਇਆ ਜਾ ਸਕਦਾ ਸਾਨੂੰ। ਦੇਖੋ, ਲੜਕੀਆਂ ਦੇ ਵਿੱਚ ਸਭ ਤੋਂ ਪਹਿਲੀ ਗੱਲ ਇਹ ਹੁੰਦੀ ਆ, ਸਿਪਟਮਸ ਤੁਹਾਨੂੰ ਮੈਂ ਸਟੈਪ ਬਾਈ ਸਟੈਪ ਦੱਸ ਦਿੰਦਾ। ਦੇਖੋ, ਸਭ ਤੋਂ ਪਹਿਲਾਂ ਸਿਪਟਮਸ ਇਹ ਹੁੰਦਾ ਹੈ, ਜਿਹੜਾ ਲੜਕਾ ਵਰਜਨ ਹੋਊਗਾ ਨਾ, ਉਹ ਸ਼ਰਮ ਬਹੁਤ ਮਹਿਸੂਸ ਕਰੂਗਾ ਲੜਕੀ ਦੇ ਕੋਲੋਂ। ਉਹਨੂੰ ਕੋਈ ਵੀ ਫੀਮੇਲ ਮਿਲੂਗੀ ਨਾ, ਉਹ ਤੋਂ ਨਜ਼ਰਾਂ ਨਹੀਂ ਮਿਲਾ ਪਾਊਗਾ, ਸ਼ਰਮੀਲੀਆਂ ਨੈਣਾਂ ਦੇ ਨਾਲ ਸ਼ਰਮੀਲਾ ਉਹਦਾ ਸਟਾਈਲ ਹੋਊਗਾ ਉਹਨੂੰ ਦੇਖਣ ਦਾ, ਔਰ ਗੱਲਬਾਤ ਕਰਨ ਦੇ ਵਿੱਚ ਬਹੁਤਾ ਫਰੇਕ ਨਹੀਂ ਹੋਊਗਾ, ਚੰਗੀ ਤਰ੍ਹਾਂ ਗੱਲਬਾਤ ਨਹੀਂ ਕਰ ਪਾਊਗਾ, ਬਹੁਤ ਜ਼ਿਆਦਾ ਝਿਜਕੂਗਾ। ਅੱਛਾ, ਉਹਦੀ ਮੈਰਿਜ ਹੋ ਜਾਂਦੀ ਹੈ ਜੇ, ਜਾਂ ਮਤਲਬ ਮੈਰਿਜ ਨਹੀਂ ਹੁੰਦੀ, ਨੌਨ ਮੈਰਿਜ ਕੋਈ ਲੜਕੀ ਮਿਲਦੀ ਉਹਨੂੰ, ਅਤੇ ਉਹਨੂੰ ਇਹਦੇ ਬਾਰੇ ਪੂਰਾ ਪਤਾ ਲੱਗਣਾ ਸਟਾਰਟ ਹੋ ਜਾਊਗਾ ਵੀ ਇਹ ਵਰਜਨ ਹੈ, ਕਿਉਂਕਿ ਉਹਦੀ ਹੜਬੜਾਹਟ ਹੋਊਗੀ, ਉਹਦੇ ਵਿੱਚ ਪਹਿਲੀ ਵਾਰ ਮਿਲਿਆ ਹੋਊਗਾ, ਚੰਗੀ ਤਰ੍ਹਾਂ ਗੱਲਬਾਤ ਨਹੀਂ ਕਰ ਪਾਊਗਾ, ਰਿਲੇਸ਼ਨ ਬਣਾਉਣ ਦੀ ਕੋਸ਼ਿਸ਼ ਨਹੀਂ ਕਰੂਗਾ, ਰਿਲੇਸ਼ਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਨਹੀਂ ਕਰੂਗਾ, ਕੋਈ ਕਿਸ ਵਗੈਰਾ ਨਹੀਂ ਕਰ ਪਾਊਗਾ, ਹੱਥ ਨਹੀਂ ਫੜ ਪਾਊਗਾ ਲੜਕੀ ਦਾ, ਉਹਦੀ ਘਬਰਾਹਟ ਹੋਊਗੀ, ਗੱਲ ਕਰਨ ਦੇ ਵਿੱਚ ਬਹੁਤ ਜ਼ਿਆਦਾ ਝਿਜਕੂਗਾ, ਉਹਦੀਆਂ ਨਜ਼ਰਾਂ ਤੋਂ ਉਹਦੇ ਬੋਡੀ ਲੈਂਗੁਏਜ ਤੋਂ ਲੜਕੀ ਨੂੰ ਪਤਾ ਲੱਗੂਗਾ ਵੀ ਨਹੀਂ, ਲੜਕਾ ਵਰਜਨ ਹੈ। ਅਗਰ ਜੇ ਉਹ ਰਿਲੇਸ਼ਨ ਵੀ ਬਣਾਉਂਦਾ ਹੈ ਤਾਂ ਉਹਨੂੰ ਚੰਗੀ ਤਰ੍ਹਾਂ ਨੌਲੇਜ ਨਹੀਂ ਹੋਊਗੀ ਪ੍ਰਾਈਵੇਟ ਪਾਰਟ ਦੀ ਵੀ ਕਿੱਥੇ ਹੈ, ਚੰਗੀ ਤਰ੍ਹਾਂ ਉਹਨੂੰ ਹੋਲ ਦਾ ਨਹੀਂ ਪਤਾ ਹੋਊਗਾ ਵੀ ਕੀ ਹੈ ਕੀ ਨਹੀਂ ਹੈ ਕਿੱਥੇ ਹੈ, ਡਿਸਚਾਰਜ ਬਹੁਤ ਜਲਦੀ ਹੋ ਜਾਊਗਾ, ਆਪਣੇ ਵਸਤਰਾਂ ਨੂੰ ਉਤਾਰਨ 'ਤੇ ਬਹੁਤ ਜ਼ਿਆਦਾ ਸ਼ਰਮ ਕਰੂਗਾ, ਆਪਣੇ ਆਪ 'ਤੇ ਫੀਲ ਕਰੂਗਾ ਸ਼ਰਮ, ਅੱਖਾਂ ਨੀਵੀਆਂ ਝੁੱਕ ਜਾਣੀਆਂ ਉਹਦੀਆਂ, ਅਤੇ ਲੜਕੀ ਉੱਥੋਂ ਪੂਰਾ ਆਈਡੀਆ ਲਗਾ ਸਕਦੀ ਹੈ ਵੀ ਲੜਕਾ ਵਰਜਨ ਹੈ। ਹੋਰ ਹੁੰਦਾ ਹੈ, ਪੈਨਿਸ 'ਤੇ ਆ ਜਾਂਦੀ ਹੈ ਗੱਲ, ਪੈਨਿਸ ਦੇ ਅਗਲੇ ਪਾਸੇ ਜਿਹੜੀ ਚਮੜੀ ਹੁੰਦੀ ਹੈ ਪੂਰੀ, ਉਹ ਪਿੱਛੇ ਨਹੀਂ ਹੁੰਦੀ, ਹਾਲਾਂਕਿ ਵੈਸੇ ਅੱਜ ਕੱਲ੍ਹ ਬੱਚੇ ਬਹੁਤ ਜ਼ਿਆਦਾ ਮਾਸਟਰਬੇਸ਼ਨ ਵਗੈਰਾ ਕਰਦੇ ਆ, ਅਤੇ ਉਹ ਚਮੜੀ ਜਿਹੜੀ ਹੁੰਦੀ ਆ ਪਿੱਛੇ ਹਟ ਜਾਂਦੀ ਹੈ, ਅਤੇ ਉੱਥੋਂ ਬਲੀਡਿੰਗ ਜਿਹੜਾ ਹੋਣਾ ਹੁੰਦਾ ਮਾਸਟਰਬੇਸ਼ਨ ਦੇ ਟਾਈਮ 'ਤੇ ਪਹਿਲਾਂ ਹੀ ਹੋ ਜਾਂਦਾ ਹੈ, ਅਤੇ ਰਿਲੇਸ਼ਨ ਟਾਈਪ 'ਤੇ ਨਹੀਂ ਹੁੰਦਾ, ਉੱਥੋਂ ਕੋਈ ਅਥੈਂਟਿਕ ਨਹੀਂ ਸਾਨੂੰ ਪਤਾ ਲੱਗਦਾ ਗਾ, ਅਤੇ ਕਈਆਂ ਦੀ ਨਹੀਂ ਵੀ ਚਮੜੀ ਪਿੱਛੇ ਹੁੰਦੀ, ਅਤੇ ਉੱਥੋਂ ਵੀ ਅਸੀਂ ਅਨੁਮਾਨ ਲਗਾ ਸਕਦੇ ਹਾਂ ਵੀ ਬੱਚਾ ਜਿਹੜਾ ਹੈ ਵਰਜਨ ਹੈ। ਅਤੇ ਜਿਹੜੇ ਲੜਕੇ ਨਹੀਂ ਵਰਜਨ ਹੁੰਦੇ ਗੇ ਉਹਨਾਂ ਦਾ ਪਤਾ ਲੱਗ ਜਾਂਦਾ, ਉਹ ਬਹੁਤ ਜ਼ਿਆਦਾ ਫਰੈਂਕ ਹੁੰਦੇ ਆ ਗੱਲਾਂ ਬਾਤਾਂ ਦੇ ਕਰਨ ਦੇ ਵਿੱਚ, ਹਰ ਕਿਸੇ ਨਾਲ ਲੜਕੀ ਨਾਲ ਗੱਲਬਾਤ ਕਰ ਸਕਦੇ ਆ, ਹਰ ਕਿਸੇ ਦਾ ਹੱਥ ਫੜ ਸਕਦੇ ਆ, ਉਹ ਰਿਲੇਸ਼ਨ ਬਣਾਉਣ ਲੱਗੇ ਟਾਈਮ ਨਹੀਂ ਲਾਉਣਗੇ, ਉਹਨਾਂ ਨੂੰ ਸੈਕਸ ਕਰਨ ਬਾਰੇ ਬਹੁਤ ਜ਼ਿਆਦਾ ਜਾਣਕਾਰੀ ਹੋਊਗੀ, ਉਹਨਾਂ ਨੂੰ ਹੋਲ ਦਾ ਪਤਾ ਹੋਊਗਾ, ਵਜਾਇਨਾ 'ਤੇ ਜਾਣ ਦਾ, ਉਸ ਤੋਂ ਪਹਿਲਾਂ ਅਸੀਂ ਕੀ ਕਰਨਾ, ਕਿਹੜੀ ਐਕਟੀਵਿਟੀ ਕਰਨੀ ਹੈ ਕਿਹੜੀ ਨਹੀਂ ਕਰਨੀ ਹੈ, ਉਹਨਾਂ ਨੂੰ ਸਭ ਕਿਸੇ ਦਾ ਪਤਾ ਹੋਊਗਾ, ਉਹ ਸ਼ਰਮੀਲੇ ਨਹੀਂ ਹੋਣਗੇ, ਅਤੇ ਇੱਥੋਂ ਪੂਰਾ ਆਈਡੀਆ ਲਾਇਆ ਜਾ ਸਕਦਾ। ਪਰ ਜੇ ਅਸੀਂ ਅਸਲੀਅਤ ਜਾਣਨੀ ਚਾਹੁੰਦੇ ਹਾਂ ਤਾਂ ਅਸਲੀਅਤ 'ਚੋਂ ਨਹੀਂ ਅਸੀਂ ਪਤਾ ਕਰ ਸਕਦੇ ਵੀ ਲੜਕਾ ਵਰਜਨ ਹੈ ਜਾਂ ਨਹੀਂ, ਬਹੁਤ ਕਾਰਨ ਹੋ ਸਕਦੇ, ਸ਼ਰਮੀਲਾ ਹੋਣ ਦੇ ਬਹੁਤ ਜ਼ਿਆਦਾ ਕਾਰਨ ਹੋ ਸਕਦੇ ਆ, ਫਰੈਂਕ ਹੋਣ ਦੇ ਬਹੁਤ ਜ਼ਿਆਦਾ ਕਾਰਨ ਹੋ ਸਕਦੇ ਆ, ਉਸਦੀ ਨੇਚਰ ਹੀ ਉਸ ਤਰੀਕੇ ਦੀ ਹੋ ਸਕਦੀ ਆ, ਉਹਦਾ ਸੁਭਾਅ ਹੀ ਉਸ ਤਰੀਕੇ ਦਾ ਹੋ ਸਕਦਾ ਹੈ, ਵਰਜਨ ਹੋਣ ਦੇ ਬਾਵਜੂਦ ਵੀ ਹੋ ਸਕਦਾ ਲੜਕਾ ਬਹੁਤ ਜ਼ਿਆਦਾ ਫਰੈਂਕ ਹੋਵੇ, ਵਰਜਨ ਨਾ ਹੋਵੇ ਹੋ ਸਕਦਾ, ਵਰਜਨ ਨਹੀਂ ਹੈ ਤਾਂ ਬਹੁਤ ਜ਼ਿਆਦਾ ਫਰੈਂਕ ਹੋਵੇ, ਸ਼ਰਮੀਲਾ ਬਹੁਤ ਜ਼ਿਆਦਾ ਹੋਵੇ, ਵਰਜਨ ਨਹੀਂ ਹੈ ਲੜਕਾ ਸ਼ਰਮੀਲਾ ਬਹੁਤ ਜ਼ਿਆਦਾ ਹੈ, ਵਰਜਨ ਨਹੀਂ ਹੈ ਪਰ ਉਹ ਭੋਲਾਪਨ ਬਹੁਤ ਹੈ ਉਹਦੇ ਵਿੱਚ, ਮਹਿਸੂਸ ਨਹੀਂ ਅਸੀਂ ਕਰ ਪਾ ਰਹੇ, ਐਵੇਂ ਦਾ ਕੁਛ ਨਹੀਂ ਹੁੰਦਾ, ਪਰ ਕੁਛ ਕੁ ਸਿਪਟਮਸ ਹੁੰਦੇ ਆ ਜਿਨ੍ਹਾਂ ਤੋਂ ਅਸੀਂ ਆਈਡੀਆ ਅਨੁਮਾਨ ਲਾ ਸਕਦੇ ਹਾਂ। ਅਤੇ ਇਸ ਕਰਕੇ ਰਿਲੇਸ਼ਨ ਜਿਹੜੇ ਸਾਡੀ ਰਿਲੇਸ਼ਨਸ਼ਿਪ ਆ
ਉਹਦੇ ਵਿੱਚ ਇਹਨਾਂ ਚੀਜ਼ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ ਵੀ ਲੜਕਾ ਵਰਜਨ ਹੈ ਜਾਂ ਨਹੀਂ, ਲੜਕੀ ਵਰਜਨ ਹੈ ਜਾਂ ਨਹੀਂ ਹੈ। ਰਿਲੇਸ਼ਨਸ਼ਿਪ ਦੇ ਵਿੱਚ ਸਾਡੇ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ। ਇਹਦੇ ਬਹੁਤ ਕਾਰਨ ਹੋ ਸਕਦੇ ਆ ਜਿਨ੍ਹਾਂ ਨੂੰ ਅਸੀਂ ਨਹੀਂ ਸਮਝ ਪਾਉਂਦੇ, ਉੱਥੋਂ ਅਸੀਂ ਆਪਣਾ ਰਿਸ਼ਤਾ ਖਰਾਬ ਵੀ ਕਰ ਸਕਦੇ ਹਾਂ। ਵਰਜਨ ਨਾ ਵਰਜਨ ਹੋਣ ਦਾ ਕੋਈ ਮੈਟਰ ਨਹੀਂ ਹੁੰਦਾ ਗਾ, ਮੈਟਰ ਇਹ ਹੁੰਦਾ ਹੈ ਕਿ ਅਗਲੇ ਦੀ ਨੇਚਰ ਕਿਵੇਂ ਦੀ ਹੈ, ਅਗਲਾ ਕਿਸ ਤਰੀਕੇ ਦਾ ਬਿਹੇਵ ਕਰਦਾ ਸਾਡੇ ਨਾਲ, ਅਗਲੇ ਦੀ ਚਾਹਤ ਕਿਵੇਂ ਸਾਡੇ ਨਾਲ, ਅਗਲਾ ਸੋਚਦਾ ਕਿਸ ਤਰੀਕੇ ਨਾਲ ਹੈ, ਉਹਦੀ ਰਹਿਣੀ ਸਹਿਣੀ ਕਿਵੇਂ, ਲਾਈਫ ਸਟਾਈਲ ਕਿਵੇਂ, ਇਹਨਾਂ ਚੀਜ਼ਾਂ ਨੂੰ ਦੇਖਿਆ ਜਾਂਦਾ। ਅਤੇ ਸਿਪਟਮਸ ਕੁਛ ਹੁੰਦੇ ਆ ਜਿਨ੍ਹਾਂ ਦੇ ਨਾਲ ਅਸੀਂ ਪਤਾ ਕਰ ਸਕਦੇ ਹਾਂ, ਪਰ ਅਥੈਂਟਿਕ ਕੋਈ ਇਹੋ ਜਿਹਾ ਸਿਪਟਮਸ ਨਹੀਂ ਹੁੰਦਾ ਗਾ ਜਿਹਦੇ ਨਾਲ ਅਸੀਂ ਪਤਾ ਕਰ ਸਕੀਏ ਲੜਕਾ ਵਰਜਨ ਹੈ ਜਾਂ ਨਹੀਂ, ਨਾ ਹੀ ਲੜਕੀ ਦੇ ਬਾਰੇ ਕਰ ਸਕੀਏ। ਇਹ ਤਾਂ ਉਹ ਖੁਦ ਹੀ ਦੱਸ ਸਕਦੇ ਆ। ਠੀਕ ਹੈ, ਥੈਂਕ ਯੂ ਸੋ ਮਚ।